ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ। ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਗੱਡੀ ਹੋ ਗਈ ਹੈ ਵਾਸ਼, ਉਸ ਤੋਂ ਬਾਅਦ ਆਪਾਂ ਜਾਣਾ ਹੁਣ ਸਟੋਰ 'ਚ, ਸਮਾਨ ਕੱਢੀਏ ਗੱਡੀ ਉੱਤੇ, ਆਪਾਂ ਲਾਉਣੀ ਆ ਅਸੈਸਰੀ। ਆ ਗਏ ਆਪਾਂ ਸਟੋਰ ਦੇ ਵਿੱਚ ਜੀ, ਚੱਕਿਆ ਸਮਾਨ, ਬਾਕੀ ਥੋੜ੍ਹਾ ਮੋਟਾ ਰਹਿ ਗਿਆ, ਦੋ ਤਿੰਨ ਚੀਜ਼ਾਂ ਆਪਾਂ ਉਹ ਵੀ ਚੱਕ ਲਿਆਉਣੇ ਆ। ਲਓ ਜੀ, ਨਾ ਚੱਕ ਲਈਆਂ ਜੀ, ਹੁਣ ਆਪਾਂ ਜਾਂਦੇ ਸਿੱਧਾ ਗੱਡੀ ਦੇ ਕੋਲ। ਆ ਰੱਖਿਆ ਆਪਾਂ ਡਿੱਗੀ 'ਚ ਮੈਟ, ਮੈਟ ਤੋਂ ਬਾਅਦ ਆਪਾਂ ਡਿਲੀਵਰੀ ਜਿਹੜੀ ਕਿੱਟ ਆ ਉਹ ਵੀ ਰੱਖਤੀ, ਡਿਲੀਵਰੀ ਕਿੱਟ ਰੱਖਤੀ। ਉਸ ਤੋਂ ਬਾਅਦ ਆ ਗਈ ਵਾਰੀ ਕੁਸ਼ਨ ਦੀ, ਕੁਸ਼ਨ ਵੀ ਪਿਛਲੀਆਂ ਸੀਟਾਂ 'ਤੇ ਰੱਖ ਕੇ, ਉਸ ਤੋਂ ਬਾਅਦ ਵਾਰੀ ਆ ਗਈ ਸਿਲ ਪਲੇਟਾਂ ਦੀ, ਸਿਲ ਪਲੇਟਾਂ ਵੀ ਆਪਾਂ ਲਾ ਤੀਆਂ ਚਾਰੋਂ। ਉਸ ਤੋਂ ਬਾਅਦ ਇੱਕ ਆ ਗਿਆ ਕਸਟਮਰ, ਕਹਿੰਦਾ ਨੰਬਰ ਪਲੇਟ ਲਾਉਣੀ ਹੈ, ਮੈਂ ਕਿਹਾ ਲਾ ਦਿੰਦੇ ਹਾਂ ਜੀ, ਆਪਣਾ ਤਾਂ ਕੰਮ ਹੈ ਜੀ। ਉਸ ਤੋਂ ਬਾਅਦ ਆਪਾਂ ਨੰਬਰ ਪਲੇਟ ਲਾਈ ਜੀ, ਨਾਲ ਹੀ ਆਪਾਂ ਮਾਰੀਆਂ ਦੋ ਰਿਪਟਾਂ। ਉਸ ਤੋਂ ਬਾਅਦ ਆਪਣੀ ਫਿਰ ਆਪਾਂ ਆਪਦੀ ਜਿਹੜੀ ਗੱਡੀ ਤਿਆਰ ਕਰਦੇ ਆਪਾਂ ਉਹਦੇ ਕੋਲ ਆ ਗਏ। ਉਸ ਤੋਂ ਬਾਅਦ ਆਪਣੀ ਵਾਰੀ ਆ ਗਈ ਸੀ ਫੋਗ ਲੈਂਪ ਦੀ, ਫੋਗ ਲੈਂਪ ਕਰੋਮ ਲਾਏ ਜੀ, ਫੋਗ ਲੈਂਪ ਕਰੋਮ। ਤੋਂ ਬਾਅਦ ਆਪਣੀ ਵਾਰੀ ਆ ਗਈ ਹੈ ਸਾਈਡ ਮੋਲਡਿੰਗ ਦੀ, ਸਾਈਡ ਮੋਲਡਿੰਗ ਕਰੋਮ। ਕਸਟਮਰ ਨੇ ਕਰੋਮ ਮਤਲਬ ਹਿਸਾਬ ਦਾ ਹੀ ਲਵਾਇਆ, ਜ਼ਿਆਦਾ ਨਹੀਂ ਲਵਾਇਆ, ਅਤੇ ਹਿਸਾਬ ਦਾ ਹੀ ਸੋਹਣਾ ਲੱਗਦਾ ਅਤੇ ਜ਼ਿਆਦਾ ਵੀ ਨਹੀਂ ਸੋਹਣਾ ਲੱਗਦਾ। ਸਾਈਡ ਮੋਲਡਿੰਗ ਆਪਣੀ ਲੱਗ ਗਈ ਆ ਜੀ। ਉਸ ਤੋਂ ਬਾਅਦ ਕਰੋਮ ਆ ਗਿਆ, ਬੂਟ ਕਰੋਮ ਆ ਗਿਆ ਜੀ, ਬੂਟ ਕਰੋਮ। ਤੋਂ ਬਾਅਦ ਹੁਣ ਵਾਰੀ ਆ ਗਈ ਰਿਫਲੈਕਟਰ ਕਰੋਮ ਦੀ। ਲਓ ਜੀ, ਰਿਫਲੈਕਟਰ ਕਰੋਮ ਵੀ ਲੱਗ ਗਏ ਨੇ। ਰਿਫਲੈਕਟਰ ਕਰੋਮ ਤੋਂ ਬਾਅਦ ਮੈਟ ਆ ਗਏ 70, 70 ਮੈਟ ਪਾ ਦਈਏ। ਮਤਲਬ ਪਾ ਤੇ ਆਪਾਂ 70 ਮੈਟ, ਕਸਟਮਰ ਵੈਸੇ ਕਹਿ ਰਿਹਾ 3D ਲੈਣੇ, ਮੈਂ ਆਖਿਆ ਨਹੀਂ ਸਰ 3D ਸਹੀ ਨਹੀਂ ਲੱਗਦੇ, 70 ਲਓ, 70 ਕਿਉਂਕਿ ਪ੍ਰੋਪਰ ਆ ਜਾਂਦੇ ਅੰਦਰ ਸਾਰੇ। ਉਸ ਤੋਂ ਬਾਅਦ ਵਾਰੀ ਆ ਗਈ ਆਪਣੀ ਫਿੰਗਰ ਗਾਰਡ ਦੀ, ਫਿੰਗਰ ਗਾਰਡ ਲਾ ਤੇ ਆਪਾਂ, ਟਰਾਂਸਪੇਰੈਂਟ ਫਿੰਗਰ ਗਾਰਡ ਲੱਗ ਗਏ ਜੀ, ਇਹ ਲੱਗਦੇ ਆ ਪਾਣੀ ਦੇ ਨਾਲ, ਪਾਣੀ ਨੂੰ ਲਾ ਦੇ, ਪਾਣੀ ਆਪਾਂ ਜਿੰਨਾ ਵੀ ਹੈਗੇ ਸਾਰਾ ਹੁੰਦਾ ਕੱਢਤਾ ਜੀ। ਉਸ ਤੋਂ ਬਾਅਦ ਆਪਣੀ ਗੱਡੀ ਹੋ ਗਈ ਤਿਆਰ, ਅਤੇ ਨੰਬਰ ਪਲੇਟ ਫਰੇਮ ਵੀ ਆਪਾਂ ਲਾ ਤਾ ਸੀ। ਗੱਡੀ ਹੋ ਗਈ ਤਿਆਰ, ਆਸੇ ਪਾਸੇ ਘੁਮਾਇਆ ਆਪਾਂ ਗੱਡੀ ਦੇ ਕੈਮਰਾ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਤੇ ਕਮੈਂਟਾਂ ਦੇ ਵਿੱਚ ਦੱਸ ਦਿਓ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਕਸਟਮਰ ਨੇ ਕਰਾਈ ਫੋਟੋ, ਫੋਟੋ ਤੋਂ ਬਾਅਦ ਕਸਟਮਰ ਨੇ ਕੀਤਾ ਕੱਪੜੇ ਨੂੰ ਅਨਵਿਲ, ਸਾਰਿਆਂ ਨੇ ਕੀਤਾ ਕਲੈਪ। ਉਸ ਤੋਂ ਬਾਅਦ ਆ ਗਿਆ ਕਸਟਮਰ ਕੋਲ ਕੇਕ, ਬੱਚਿਆਂ ਨੇ ਕੱਟਿਆ ਕੇਕ, ਕੇਕ ਕੱਟ ਕੇ ਸਾਡੇ SM ਨੇ, ਚਾਬੀ ਉਹਨਾਂ ਨੇ ਕੀਤੀ ਕਸਟਮਰ ਦੇ ਹੈਂਡ ਓਵਰ, ਹੈਂਡ ਓਵਰ ਤੋਂ ਬਾਅਦ ਬੱਚੇ ਨੇ ਦਿੱਤਾ ਗਿਫਟ, ਬੱਚਾ ਹੋਇਆ ਖੁਸ਼। ਇੱਥੇ ਆਪਣੀ ਹੁੰਦੀ ਹੈ ਵੀਡੀਓ ਖਤਮ, ਧੰਨਵਾਦ।